ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਐਸਕੇ ਡੀਜ਼ਲਸ ਪਟਿਆਲਾ ਵੱਲੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਇਨਫੋਰਮੇਸ਼ਨਲ ਵੀਡੀਓ ਆ, ਕੋਈ ਪਰਫਾਰਮੈਂਸ ਵੀਡੀਓ ਨਹੀਂ ਹੈਗੀ। ਉਹ ਆਪਾਂ ਹੁਣ ਕੱਲ ਪਾਵਾਂਗੇ। ਇਹਦੇ ਵਿੱਚ ਅੱਜ 3 ਟੌਪਿਕ ਨੇ ਆਪਣੇ। ਇੱਕ ਟੌਪਿਕ ਹੈਗਾ ਜੀ, ਜਿਹੜੇ ਮੋਸਟਲੀ ਮੇਰੇ ਕਿਸਾਨ ਭਰਾ ਪੁੱਛਦੇ ਹੁੰਦੇ ਨੇ, ਜਿਹੜੇ ਆਪਾਂ ਡੀਜ਼ਲ ਜ਼ਿਆਦਾ ਆਪਾਂ ਟਰੈਕਟਰ ਦੇ ਵਿੱਚ ਪਾਉਨੇ ਜਾਂ ਟਰੱਕ ਦੇ ਵਿੱਚ ਪਾਉਨੇ ਜਾਂ ਕਾਰ ਦੇ ਵਿੱਚ ਵੀ, ਉਹਦੇ ਵਿੱਚ ਮੋਬਿਲ ਆਇਲ ਮਿਕਸ ਕਰਨਾ ਚਾਹੀਦਾ, ਜਾਂ ਮੋਸਟਲੀ ਜਿਹੜੇ ਕਿਸਾਨ ਭਰਾ ਇਹ ਕਹਿੰਦੇ ਨੇ ਵੀ ਟੂਟੀ ਆਇਲ ਮਿਕਸ ਕਰਨਾ ਚਾਹੀਦਾ। ਦੂਜਾ ਵੀ ਇੱਕ ਆਪਣੇ ਜਿੱਥੇ ਵੀ ਆਪਾਂ ਡੀਜ਼ਲ ਲੈਂਦੇ ਆ ਜਾਂ ਆਪਾਂ ਆਨਲਾਈਨ ਸਾਈਟਸ ਦੇਖਦੇ ਆ, ਉੱਥੇ ਆਪਾਂ ਨੂੰ ਡੀਜ਼ਲ ਐਡੀਟਿਵ ਮਿਲਦਾ ਵੀ ਆਪਾਂ ਨੂੰ ਮਿਕਸ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਤੇ ਜੇ ਕਰਨਾ ਚਾਹੀਦਾ ਤਾਂ ਕਿਉਂ ਕਰਨਾ ਚਾਹੀਦਾ। ਜਿਹੜਾ ਡੀਜ਼ਲ ਐਡੀਟਿਵ ਹੁੰਦਾ ਤੁਸੀਂ ਦੇਖਦੇ ਹੋਗੇ ਪਾਊਚ ਮਿਲਦੇ ਨੇ ਆਪਣੇ ਪੰਪਾਂ ਤੋਂ। ਇੱਕ ਤੀਜਾ ਟੌਪਿਕ ਹੈ ਕਿ ਡੀਜ਼ਲ ਫਿਲਟਰ, ਵੀ ਡੀਜ਼ਲ ਫਿਲਟਰ ਆਪਾਂ ਨੂੰ ਕਦ ਬਦਲਣੇ ਚਾਹੀਦੇ ਨੇ। ਮੋਸਟਲੀ ਲੋਕ ਮਿੱਥ ਸਮਝਦੇ ਨੇ ਵੀ ਡੀਜ਼ਲ ਫਿਲਟਰ ਬੰਦ ਹੋਏ ਤੇ ਬਦਲਣਾ ਚਾਹੀਦਾ, ਠੀਕ ਹੈ ਜੀ। ਇੱਕ ਆਪਣਾ ਡੀਜ਼ਲ ਫਿਲਟਰ ਕਿਹੜੇ ਪਾਣੇ ਚਾਹੀਦੇ ਨੇ, ਕਦੋਂ ਪਾਣੇ ਚਾਹੀਦੇ ਨੇ, ਠੀਕ ਹੈ ਜੀ। ਇਹ ਤਿੰਨੋਂ ਟੌਪਿਕਾਂ ਦੇ ਉੱਪਰ ਅੱਜ ਆਪਾਂ ਇਨਫੋਰਮੇਸ਼ਨ ਪਾਸ ਆਊਟ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਕਿਸਾਨ ਭਰਾ ਇਸ ਜਿਹੜੀ ਇਨਫੋਰਮੇਸ਼ਨ ਨੂੰ ਇੰਪਲੀਮੈਂਟ ਕਰਨਗੇ ਔਰ ਜਿਹੜੀਆਂ ਨਾਰਮਲ ਮਿਥਸ ਨੇ ਜਾਂ ਆਪਣੀਆਂ ਅਫਵਾਹਾਂ ਨੇ ਉਹਨਾਂ ਤੋਂ ਦੂਰ ਰਹਿਣਗੇ। ਤਾਂ ਚੱਲਦੇ ਆਪਾਂ ਆਪਣੇ ਟੌਪਿਕ ਦੀ ਤਰਫ। ਸਭ ਤੋਂ ਪਹਿਲਾਂ ਵੀ ਆਪਾਂ ਨੂੰ ਡੀਜ਼ਲ ਦੇ ਵਿੱਚ ਜਦ ਆਪਾਂ ਡੀਜ਼ਲ ਫਿਲਅਪ ਕਰਦੇ ਹਾਂ ਟੈਂਕ ਦੇ ਵਿੱਚ, ਆਪਾਂ ਨੂੰ ਡੀਜ਼ਲ ਦੇ ਵਿੱਚ ਮੋਬਿਲਾਇਲ ਪਾਣਾ ਚਾਹੀਦਾ ਜਾਂ ਨਹੀਂ ਪਾਣਾ ਚਾਹੀਦਾ। ਸਾਰੇ ਕਿਸਾਨ ਭਰਾਵੋ, ਆਪਾਂ ਨੂੰ ਡੀਜ਼ਲ ਦੇ ਵਿੱਚ ਮੋਬਿਲਾਇਲ ਬਿਲਕੁਲ ਨਹੀਂ ਪਾਣਾ ਚਾਹੀਦਾ, ਟੂਟੀ ਆਇਲ ਵੀ ਨਹੀਂ ਪਾਣਾ ਚਾਹੀਦਾ। ਕੋਈ ਵੀ ਇਹੋ ਜਿਹਾ ਚੀਜ਼ ਨਹੀਂ ਪਾਣੀ ਚਾਹੀਦੀ ਜਿਸ ਨਾਲ ਆਪਣੇ ਡੀਜ਼ਲ ਫਿਊਲ ਸਿਸਟਮ ਨੂੰ ਨੁਕਸਾਨ ਹੋਵੇ, ਕਿਉਂਕਿ ਜਿਹੜਾ ਆਪਣਾ ਡੀਜ਼ਲ ਫਿਊਲ ਸਿਸਟਮ ਹੁੰਦਾ ਨਾ, ਡੀਜ਼ਲ ਪੰਪ ਹੋ ਗਿਆ ਜਾਂ ਰਿਲੇਟਡ ਟੂ ਇਹਦੇ ਸਿਸਟਮ, ਕੋਈ ਵੀ ਇਹਦਾ ਫਿਊਲ ਲਾਈਨ ਦਾ ਸਿਸਟਮ ਹੈ ਜਿਹੜਾ ਇੰਜੈਕਟ ਕਰਦਾ ਹੈ ਫਿਊਲ ਆਪਣੇ ਇੰਜਨ ਦੇ ਵਿੱਚ, ਉਹਦੇ ਸਰਕਲ ਦੇ ਵਿੱਚ ਬਿਲਕੁਲ ਵੀ ਮੋਬਿਲਾਇਲ ਨਹੀਂ ਪਾਉਣਾ। ਦੇਖੋ ਇਹ ਜਿਹੜੇ ਆਪਣੇ ਸਿਸਟਮ ਚੱਲੀ ਆ ਰਿਹਾ ਵੀ ਮੋਬਿਲਾਇਲ ਪਾ ਦਿਓ ਜੀ, ਇੰਜਨ ਦੀ ਚੋਕਾਂ ਨੋਜ਼ਲਾਂ ਖੁੱਲ ਜਾਣਗੀਆਂ ਜੀ, ਆਵਾਜ਼ ਸਮੂਥ ਹੋ ਜਾਏਗੀ। ਉਹ ਪੁਰਾਣੇ ਜ਼ਮਾਨੇ ਦੇ ਇੰਜਨ ਹੁੰਦੇ ਸੀਗੇ, ਬਿਲਕੁਲ ਪਾਉਂਦੇ ਹੁੰਦੇ ਸੀਗੇ, ਸਾਰੇ ਕਿਸਾਨ ਭਰਾ ਵੀ ਪਾਉਂਦੇ ਹੁੰਦੇ ਸੀ। ਸਿੰਗਲ ਸਰਾਖ ਵਾਲੀਆਂ ਨੋਜ਼ਲਾਂ ਹੁੰਦੀਆਂ ਸੀਗੀਆਂ, ਉਹ ਚੱਲੀ ਜਾਂਦੀਆਂ ਸੀਗੀਆਂ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੀ ਗਵਰਨਮੈਂਟ ਹੈ ਉਹ ਕਾਰਬਨ ਡਿਪੋਜ਼ਿਟਸ ਨੂੰ ਘਟਾ ਰਹੀ ਹੈ ਡੇ ਬਾਏ ਡੇ ਇੰਜਨ ਦੇ ਵਿੱਚ। ਦੇਖੋ ਤੁਸੀਂ ਇੰਜਨ ਦੇ ਵਿੱਚ ਦੇਖ ਰਹੇ ਹੋਵੋਗੇ ਹੁਣ ਟਰਬੋ ਇੰਜਨ ਆ ਗਏ ਨੇ, ਹਨਾ, ਟਰਬੋ ਇੰਜਨ ਆ ਗਏ ਨੇ। ਹੁਣ ਟਰਬੋ ਇੰਜਨ ਤੋਂ ਬਾਅਦ ਕੈਟਾਲਿਟਿਕ ਕਨਵਰਟਰ ਵੀ ਆ ਗਏ ਨੇ। ਕੈਟਾਲਿਟਿਕ ਕਨਵਰਟਰ ਤੋਂ ਬਾਅਦ ਜਿਹੜੇ ਹੁਣ BS4 BS6 ਇੰਜਨ ਆ ਰਹੇ ਨੇ, ਉਹਨਾਂ ਦੇ ਵਿੱਚ DPF ਲੱਗਿਆ, ਡੀਜ਼ਲ ਪਾਰਟਿਕੂਲੇਟ ਫਿਲਟਰ, ਠੀਕ ਹੈ ਜੀ। ਇਹਨਾਂ ਦਾ ਕੰਮ ਕੀ ਹੈ, ਕਾਰਬਨ ਡਿਪੋਜ਼ਿਟਸ ਨੂੰ ਆਪਣੇ ਇੰਜਨ ਦੇ ਵਿੱਚੋਂ ਬਾਹਰ ਜਦੋਂ ਸਲੈਂਸਰ ਦੇ ਥਰੂ ਨਿਕਲਦੀਆਂ ਨੇ ਉਹਨੂੰ ਘਟਾਉਣਾ, ਠੀਕ ਹੈ ਜੀ। ਹੁਣ ਜਦ ਆਪਾਂ ਮੋਬਿਲਾਇਲ ਵਿੱਚ ਪਾ ਦਿੰਦੇ ਨਾ, ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਉਹ ਵੱਧਦਾ ਚਲਾ ਆਉਂਦਾ। ਪਹਿਲਾਂ ਜਿੱਥੇ ਸਭ ਤੋਂ ਜ਼ਿਆਦਾ ਪ੍ਰੈਸ਼ਰ ਹੋਊਗਾ, ਸਭ ਤੋਂ ਪਹਿਲਾਂ ਚੀਜ਼ ਉਹ ਡਾਊਨ ਹੋਊਗੀ, ਨੋਜ਼ਲਾਂ ਇਹਦੀਆਂ ਚੋਕ ਹੋਣਗੀਆਂ, ਠੀਕ ਹੈ ਜੀ। ਜਦੋਂ ਨੋਜ਼ਲਾਂ ਚੋਕ ਹੋਣਗੀਆਂ, ਇੰਜਨ ਦੇ ਉੱਪਰ ਕਾਰਬਨ ਡਿਪੋਜ਼ਿਟ ਵਧਣਾ ਸ਼ੁਰੂ ਹੋ ਜਾਊਗਾ। ਜਦੋਂ ਕਾਰਬਨ ਡਿਪੋਜ਼ਿਟ ਵਧਣਾ ਸ਼ੁਰੂ ਹੋਊਗਾ ਤਾਂ ਇੰਜਨ ਦੇ ਪਿਸਟਨ ਦੇ ਰਿੰਗਾਂ ਦੇ ਉੱਪਰ ਨੁਕਸਾਨ ਹੋਊਗਾ, ਠੀਕ ਹੈ ਜੀ। ਜਦੋਂ ਕਾਰਬਨ ਡਿਪੋਜ਼ਿਟ ਬਣੂਗਾ, ਜਦ ਪ੍ਰੋਪਰ ਫਾਇਰਿੰਗ ਨਹੀਂ ਹੋਣੀ ਇੰਜਨ ਦੇ ਵਿੱਚ, ਜਿਹੜਾ BS4 BS6 ਦੇ ਵਿੱਚ ਕੈਟਾਲਿਟਿਕ ਕਨਵਰਟਰ ਲੱਗਿਆ ਹੋਇਆ ਤੇ BS6 ਦੇ ਵਿੱਚ DPF ਲੱਗਿਆ ਹੋਇਆ, ਉਹ ਚੋਕ ਹੋਊਗਾ, ਉਦੋਂ ਤੁਹਾਨੂੰ ਬਹੁਤ ਨੁਕਸਾਨ ਕਰ ਸਕਦਾ। ਤਾਂ ਇਸ ਕਰਕੇ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਬੇਨਤੀ ਆ ਕਿ ਕੋਈ ਟੂਟੀ ਆਇਲ, ਕੋਈ ਵੀ ਮੋਬਿਲਾਇਲ ਇੰਜਨ ਦੇ ਡੀਜ਼ਲ ਦੇ ਵਿੱਚ ਨਹੀਂ ਮਿਕਸ ਕਰਨਾ, ਉਹ ਤੋਂ ਬਚੋ। ਡੀਜ਼ਲ ਵਧੀਆ ਲਓ, ਡੀਜ਼ਲ ਦੀ ਕੁਆਲਿਟੀ ਤੁਹਾਡੀ ਵਧੀਆ ਹੋਵੇ। ਮੋਸਟਲੀ ਆਪਣੇ ਇੰਡੀਆ ਦੇ ਵਿੱਚ ਪੀਲੇ ਰੰਗ ਦਾ ਡੀਜ਼ਲ ਮਿਲਦਾ, ਤੁਸੀਂ ਦੇਖੋ ਹਲਕਾ ਪੀਲੇ ਰੰਗ ਦਾ ਇਸ ਤਰ੍ਹਾਂ ਦਾ ਹੁੰਦਾ ਡੀਜ਼ਲ। ਦੇਖੋ ਆਹ ਡੀਜ਼ਲ ਦਾ ਰੰਗ ਹੈ, ਠੀਕ ਹੈ ਜੀ। ਅਸੀਂ ਇਹ ਹਿੰਦੁਸਤਾਨ ਪੈਟਰੋਲੀਅਮ ਤੋਂ ਇਹ ਡੀਜ਼ਲ ਭਰਵਾਉਂਦੇ ਹਾਂ ਤੇ ਮੋਸਟਲੀ ਇਹੋ ਜਿਹਾ ਰੰਗ ਹੁੰਦਾ ਡੀਜ਼ਲ ਦਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਪਹਿਲਾ ਟੌਪਿਕ, ਮੋਬਿਲਾਇਲ ਬਿਲਕੁਲ ਨਹੀਂ ਪਾਣਾ, ਉਹਦੇ ਨਾਲ ਇੰਜੈਕਟਰ ਚੋਕ ਹੁੰਦਾ, ਪਿਸਟਨਸ ਨੂੰ ਨੁਕਸਾਨ ਹੁੰਦਾ, ਇੰਜਨ ਨੂੰ ਨੁਕਸਾਨ ਹੁੰਦਾ, ਠੀਕ ਹੈ ਜੀ। ਕਿਉਂਕਿ ਮੋਬਿਲਾਇਲ ਦੇ ਵਿੱਚ ਜਦ ਵੀ ਕੋਈ ਚੀਜ਼ ਇਨਬਿਲਟ ਚੱਲਦੀ ਆ, ਮਤਲਬ ਮੋਬਿਲਾਇਲ ਤੁਸੀਂ 4 ਲੀਟਰ ਮੋਬਿਲਾਇਲ ਲਿੱਤਾ, ਉਹਦੇ ਵਿੱਚ ਕੋਈ ਚੀਜ਼ ਚਲਾ ਰਹੇ ਹੋ, ਹਨਾ, ਤਾਂ ਉਹ ਮੋਬਿਲਿਟੀ ਉਸ ਨੂੰ ਦਿੰਦਾ, ਠੀਕ ਹੈ, ਉਸ ਪਾਰਟ ਨੂੰ, ਠੀਕ ਹੈ। ਜਦੋਂ ਮੋਬਿਲਾਇਲ ਕਿਸੇ ਚੀਜ਼ ਤੋਂ ਆਰ ਪਾਰ ਹੋ ਗਿਆ ਤਾਂ ਉਹ ਉਹਦੀ ਸਪੀਡ ਵੱਢਣ ਦੀ ਤੇਜ਼ ਕਰ ਦੂਗਾ, ਠੀਕ ਹੈ ਜੀ। ਸੋ ਮੇਰੀ ਹੱਥ ਜੋੜ ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਨੂੰ ਕਿ ਕਾਈਂਡਲੀ ਮੋਬਿਲਾਇਲ ਆਪਾਂ ਨੇ ਡੀਜ਼ਲ ਦੇ ਵਿੱਚ ਨਹੀਂ ਮਿਕਸ ਕਰਨਾ, ਠੀਕ ਹੈ। ਦੂਜਾ, ਕਈ ਕਿਸਾਨ ਭਰਾ ਕਹਿੰਦੇ ਆ ਵੀ ਜਿਹੜੇ ਐਡੀਟਿਵਸ ਹੁੰਦੇ ਨੇ, ਮਤਲਬ ਜਿਹੜੇ ਆਪਣੇ ਪੰਪਸ ਤੇ ਮਿਲ ਜਾਂਦੇ ਨੇ, ਵੀ ਐਡ ਆਨ ਕਰ ਦਿਓ ਡੀਜ਼ਲ ਕਲੀਨਅਪ ਜੋ ਵੀ ਹੈ, ਮਤਲਬ, ਹਨਾ। ਦੇਖੋ ਜੀ ਉਹ ਡਿਪੈਂਡ ਕਰਦਾ ਉਹ ਚੀਜ਼ ਤੁਹਾਨੂੰ ਪਾਉਣ ਦੀ ਲੋੜ ਹੈ ਕਿ ਨਹੀਂ। ਜੇ ਤੁਹਾਡਾ ਇੰਜਨ ਨੋਇਜ਼ੀ ਹੈ ਜਾਂ ਨੌਕਿੰਗ ਕਰ ਰਿਹਾ ਮਾੜੀ ਮੋਟੀ, ਹਨਾ, ਜਾਂ ਤੁਹਾਨੂੰ ਲੱਗ ਰਿਹਾ ਹੈ ਵੀ ਕੋਈ ਅਨਵਾਂਟਡ ਨੋਇਜ਼ ਇੰਜਨ ਤੋਂ ਆ ਰਹੀ ਹੈ, ਜ਼ਿਆਦਾਤਰ CRD ਇੰਜਨ ਦੇ ਵਿੱਚ ਆਉਂਦੀ ਆ,
ਟਰੈਕਟਰਸ ਦੇ ਇੰਜਨ ਦੇ ਵਿੱਚ ਤਾਂ ਇਹ ਜੀ ਐਡ-ਆਨਸ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਠੀਕ ਹੈ ਜੀ। ਮੇਕ ਸ਼ੋਰ ਤੁਹਾਡਾ ਡੀਜ਼ਲ ਦੀ ਕੁਆਲਿਟੀ ਵਧੀਆ ਹੋਵੇ, ਕੋਈ ਵਿੱਚ ਮਿਕਸ ਬਾਇਓ ਡੀਜ਼ਲ ਨਾ ਹੋਵੇ, ਜਾਂ ਹਨਾ ਜਿੱਥੋਂ ਵੀ ਤੁਸੀਂ ਡੀਜ਼ਲ ਲੈ ਰਹੇ ਹੋ ਟੌਪ ਕਲਾਸ ਡੀਜ਼ਲ ਹੋਣਾ ਚਾਹੀਦਾ ਤੁਹਾਡਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਕਰਕੇ ਦਿਖਾਉਣਾ ਜੀ, ਜਿਵੇਂ ਦੇਖੋ ਆਪਾਂ ਜਦ ਇੰਜਨ ਦੇ ਵਿੱਚ ਮੋਬਲੈਲ ਮਿਕਸ ਕਰਦੇ ਆ ਤਾਂ ਮੋਬਲੈਲ ਕੀ ਹੁੰਦਾ, ਜਦ ਤੁਸੀਂ ਉਹਨੂੰ ਮੋਬਲੈਲ ਨੂੰ ਵਿੱਚ ਪਾਇਆ ਨਾ ਟੈਂਕ ਦੇ ਵਿੱਚ, ਤਾਂ ਉਹਨੇ ਮਿਕਸ ਨਹੀਂ ਹੋਣਾ, ਉਹਨੇ ਜਾ ਕੇ ਨੀਚੇ ਟੈਂਕੀ ਦੇ ਵਿੱਚ ਬੈਠ ਜਾਣਾ। ਆ ਦੇਖੋ ਤੁਹਾਨੂੰ ਦਿਖਾਉਣੇ ਆ, ਮੈਂ ਲਿੱਤਾ, ਦੇਖ ਰਹੇ ਹੋ, ਇਹ ਜਦ ਆਪਾਂ ਇਹਦੇ ਵਿੱਚ ਪਾਵਾਂਗੇ, ਆ ਦੇਖੋ ਇਹ ਡੀਜ਼ਲ ਲਿੱਤਾ ਹੋਇਆ ਮੇਰਾ, ਇਹਨੇ ਕਿੱਥੇ ਜਾ ਕੇ ਬਹਿ ਜਾਣਾ, ਇਹ ਮਿਕਸ ਨਹੀਂ ਹੋਊਗਾ ਜੀ, ਇਹ ਨੀਚੇ ਚਲਾ ਜਾਊਗਾ। ਠੀਕ ਹੈ ਜੀ, ਦੇਖ ਰਹੇ ਹੋ, ਕਿਉਂਕਿ ਇਹ ਹੈਵੀ ਕਰ ਦਿੰਦਾ ਡੀਜ਼ਲ ਦੀ ਜਿਹੜੀ ਇਹਦੀ ਡੈਂਸਿਟੀ ਹੈ, ਵਿਕੋਸਿਟੀ ਹੈ ਨਾ, ਇਹਨੂੰ ਹੈਵੀ ਕਰਦਾ, ਤੇ ਇਹਨੂੰ ਜਦ ਹੈਵੀ ਕਰਦਾ ਤਾਂ ਇਹਦਾ ਸਿੱਧਾ ਸਿੱਧਾ ਫਿਊਲ ਸਿਸਟਮ ਦੇ ਉੱਪਰ ਨੁਕਸਾਨ ਹੈ। ਦੇਖ ਰਹੇ ਹੋ ਉਹਨੇ ਮੋਬਲੈਲ ਦੀ, ਆ ਦੇਖੋ ਤੁਸੀਂ ਕਿੱਥੇ ਜਾ ਰਿਹਾ, ਜਿਸ ਤਰ੍ਹਾਂ ਜਾ ਰਿਹਾ ਉਵੇਂ ਉਵੇਂ ਨੀਚੇ ਚਲੇ ਜਾਣਾ। ਉਹਦੇ ਟੈਂਕੀ ਦੇ ਵਿੱਚ ਜਾ ਕੇ ਜਦ ਤੁਸੀਂ ਟੈਂਕੀ ਦੇ ਵਿੱਚ ਤੇਲ ਪਾਉਣਾ, ਉਹਨੇ ਕਚਰਾ ਬਣਾ ਇਹਨੇ ਕਰਨਾ ਪੂਰਾ ਘਰਾਟ। ਸੋ ਮੇਰੀ ਸਾਰੀ ਕਿਸਾਨ ਭਰਾਵਾਂ ਨੂੰ ਬੇਨਤੀ ਆ ਤੁਹਾਨੂੰ ਮੈਂ ਲਾਈਵ ਚੀਜ਼ ਦਿਖਾਈ ਆ, ਦੇਖ ਰਹੇ ਹੋ ਤੁਸੀਂ। ਹੁਣ ਮੈਂ ਇੱਕ ਤੁਸੀਂ ਐਡੀਟਿਵ ਦੱਸਦੇ ਆ ਕਿ ਜਦ ਆਪਾਂ ਹੁਣ ਐਡ ਆਨ ਹੈ ਹਨਾ, ਇਹ ਅੱਜ ਅਸੀਂ ਐਡ ਆਨ ਲੈ ਕੇ ਆਏ ਸੀਗੇ। ਸੋ ਜਦ ਆਪਾਂ ਇਹਨੂੰ ਮਿਕਸ ਕਰਦੇ ਆ ਦੇਖੋ ਇਹਨੇ ਬਿਲਕੁਲ ਇਹਦੇ ਵਿੱਚ ਡੀਜ਼ਲ ਦੇ ਮਿਕਸ ਹੋ ਜਾਣਾ। ਠੀਕ ਹੈ ਜੀ, ਦੇਖ ਰਹੇ ਹੋ ਤੁਸੀਂ, ਇੱਕ ਲਾਈਵ ਟੈਸਟ ਹੈ। ਜਦ ਆਪਾਂ ਇਹਦੇ ਵਿੱਚ ਐਡ ਆਨ ਕਰਦੇ ਆ ਨਾ ਜੀ, ਤੁਸੀਂ ਦੇਖੋ ਬਿਲਕੁਲ ਵੀ ਨੀਚੇ ਨਹੀਂ ਗਿਆ ਪਾਰਟੀਕਲ। ਠੀਕ ਹੈ ਨਾ, ਜਦ ਇਹਦੇ ਵਿੱਚ ਆਪਾਂ ਇਹ ਐਡ ਆਨ ਮਿਕਸ ਕਰਦੇ ਆ, ਇਹਦੇ ਨਾਲ ਬੈਨੀਫਿਟ ਜ਼ਰੂਰ ਹੁੰਦਾ। ਜਿਹੜੇ ਲੋ ਸਲਫਰ ਫਿਊਲ ਨੇ, ਜਿਸ ਤਰ੍ਹਾਂ ਮਤਲਬ ਤੁਸੀਂ ਸੋਚੋ ਵੀ ਲੋ ਸਲਫਰ ਹੈ ਇਹਦੇ ਵਿੱਚ ਹਨਾ, ਮਤਲਬ ਤੇਲ ਖੁਸ਼ਕ ਹੈ, ਤਾਂ ਜਦ ਆਪਾਂ ਐਡ ਆਨਸ ਪਾਉਂਦੇ ਆ ਤਾਂ ਇਹਦੀ ਲੂਬਰੀਕੇਸੀ ਵੱਧਦੀ ਹੈ ਡੀਜ਼ਲ ਦੀ। ਤਾਂ ਮੇਕ ਸ਼ੋਰ ਬਟ ਇਹ ਤੁਸੀਂ ਜਿਹੜਾ ਐਡ ਆਨ ਪਾਉਣਾ ਹੈਗਾ ਉਹ ਲੂਬਰੀਕੈਂਸੀ ਵਧਾਉਂਦਾ ਹੋਵੇ, ਨਾ ਕਿ ਘਟਾਉਂਦਾ ਹੋਵੇ। ਇਹ ਚੀਜ਼ ਦਾ ਵੀ ਧਿਆਨ ਰੱਖਣਾ ਪਾਉਣ ਤੋਂ ਪਹਿਲਾਂ, ਪਰ ਪਾਣਾ ਤਦੋਂ ਹੈ ਜਦ ਤੁਹਾਨੂੰ ਲੋੜ ਹੋਵੇ। ਠੀਕ ਹੈ ਜੀ, ਉਮੀਦ ਕਰਦਾ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਇਹ ਚੀਜ਼ ਦੀ ਨੌਲੇਜ ਹਨਾ ਨਾਲ ਤੁਹਾਡੀ ਜਿਹੜੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋਇਆ ਹੋਊਗਾ। ਤੁਸੀਂ ਆ ਦੇਖੋ ਐਡ ਆਨ ਦੇ ਵਿੱਚ ਅਸੀਂ ਮਿਕਸ ਪਾਇਆ ਸੀ, ਕੋਈ ਪੁਆਇੰਟ ਨੀਚੇ ਨਹੀਂ ਗਿਆ, ਔਰ ਇਹਦਾ ਸਾਰਾ ਮੋਬਲੈਲ ਨੀਚੇ ਆ ਕੇ ਬਹਿ ਗਿਆ। ਦੇਖ ਰਹੇ ਹੋਗੇ ਤੁਸੀਂ, ਦੇਖ ਰਹੇ ਹੋ, ਇਹ ਹੁਣ ਲਾਈਵ ਟੈਸਟ ਕਰਕੇ ਦਿਖਾਇਆ ਮੈਂ। ਕਾਫੀ ਜ਼ਿਆਦਾ ਕੁਐਸਚਨਸ ਆ ਰਹੇ ਨੇ ਮੈਨੂੰ, ਮਤਲਬ ਡੀਐਮਸ ਦੇ ਉੱਪਰ ਵੀ ਮੋਬਲੈਲ ਮੇਰਾ ਐਕਚੁਅਲੀ ਪੋਡਕਾਸਟ ਹੋਇਆ ਸੀ ਪ੍ਰਾਈਮ ਟਰੈਕਟਰ ਤੇ, ਤੁਹਾਨੂੰ ਪਤਾ ਹੀ ਹੋਊਗਾ। ਉਹ ਪੋਡਕਾਸਟ ਦੇ ਵਿੱਚ ਮੈਂ ਕੁਝ ਹਿੰਟਸ ਦਿੱਤੇ ਸੀਗੇ, ਉਸ ਪੋਡਕਾਸਟ ਦੇ ਕੁਐਸਚਨਸ ਵੀ ਕਾਫੀ ਜ਼ਿਆਦਾ ਨੇ ਕਿਸਾਨ ਭਰਾਵਾਂ ਦੇ, ਤੇ ਇਹਦੇ ਵੀ ਹਨਾ। ਹੁਣ ਇਹ ਐਡ ਆਨ ਮੈਂ ਵਿੱਚ ਪਾਇਆ, ਔਰ ਇਹ ਡੀਜ਼ਲ ਦੀ ਹੁਣ ਖੁਸ਼ਕੀ ਨਹੀਂ ਇਹਨੇ ਵਧਾਈ ਹਨਾ। ਹੁਣ ਇਸ ਨੂੰ ਕੱਢ ਕੇ ਦੇਖਾਂਗੇ। ਹੁਣ ਇਸ ਤਰ੍ਹਾਂ ਹੀ ਇਹ ਪੈਟਰੋਲ ਇੰਜਨ ਵਾਸਤੇ ਵੀ ਆਉਂਦਾ ਨਾ, ਜੇ ਆਪਾਂ ਇਹਨੂੰ ਪੈਟਰੋਲ 'ਚ ਪਾਵਾਂਗੇ ਹਨਾ, ਵੀ ਇਹਦੇ ਨਾਲ ਕੀ ਹੁੰਦਾ, ਥੋੜੀ ਲੂਬਰੀਕੇਸੀ ਵਧਾਉਂਦਾ। ਦੇਖੋ ਪਤਲਾ ਹੈ ਥੋੜਾ ਜਿਹਾ ਇਹ ਹਨਾ। ਠੀਕ ਹੈ ਕਿਸਾਨ ਭਰਾਓ, ਤੇ ਮੈਨੂੰ ਉਮੀਦ ਲੱਗਦਾ ਵੀ ਤੁਹਾਨੂੰ ਸਾਰਿਆਂ ਨੂੰ ਆ ਪੈਟਰੋਲ ਡੀਜ਼ਲ ਦੇ ਡੀਜ਼ਲ ਦੇ ਵਿੱਚ ਜਿਹੜਾ ਆਪਾਂ ਮੋਬਲੈਲ ਜਾਂ ਐਡ ਆਨਸ ਪਾਉਂਦੇ ਆ ਉਹਦਾ ਬੈਨੀਫਿਟ ਲੱਗੂਗਾ। ਬੈਟਰ ਹੈ ਜੇ ਤੁਸੀਂ ਪਾਉਣਾ ਤਾਂ ਤੁਸੀਂ ਆਹ ਪਾ ਸਕਦੇ ਹੋ, ਬੈਸਟ ਹੈ। ਪਰ ਜੇ ਲੋੜ ਹੈ ਤਾਂ, ਅਦਰਵਾਈਜ਼ ਨਹੀਂ। ਤੁਹਾਡੀ ਗੱਡੀ ਸਹੀ ਹੈ ਜਾਂ ਟਰੈਕਟਰ ਸਹੀ ਹੈ, ਧੂੰਆਂ ਨਹੀਂ ਮਾਰਦਾ, ਕੋਈ ਮਿਸਿੰਗ ਨਹੀਂ ਕਰਦਾ, ਓਕੇ ਹੈ। ਠੀਕ ਹੈ ਜੀ। ਸੋ ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਤੀਸਰੇ ਟੌਪਿਕ ਦੇ ਉੱਪਰ, ਜਿਹੜਾ ਕੀ ਹੈਗਾ ਡੀਜ਼ਲ ਫਿਲਟਰ ਨੂੰ ਲੈ ਕੇ। ਠੀਕ ਹੈ ਜੀ, ਡੀਜ਼ਲ ਫਿਲਟਰ ਹਮੇਸ਼ਾ ਮੇਰੇ ਸਾਰੇ ਭਰਾ ਓਰੀਜਨਲ ਬਾਏ ਕਰਨ। ਜਿਸ ਤਰ੍ਹਾਂ ਇੰਜਨ ਆਇਲ ਦੇ ਉੱਪਰ ਮੈਂ ਗੱਲ ਕਰਦਾ ਹੁੰਦਾ ਵੀ ਇੰਜਨ ਆਇਲ ਤੁਸੀਂ ਆਪਣਾ ਏਜੰਸੀ ਤੋਂ ਬਾਏ ਕਰੋ, ਹੋਲੋਗ੍ਰਾਮ ਦੇਖ ਕੇ। ਠੀਕ ਹੈ ਜੀ, ਆ ਦੇਖੋ ਬਾਰਕੋਡ ਦੇਖ ਕੇ, ਮੈਨੂਫੈਕਚਰਿੰਗ ਦੇਖ ਕੇ ਬਾਏ ਕਰੋ ਜੀ। ਠੀਕ ਹੈ ਜੀ। ਡੀਜ਼ਲ ਫਿਲਟਰ 2-3 ਤਰ੍ਹਾਂ ਦੇ ਆਉਂਦੇ ਨੇ। ਇੱਕ ਆਉਂਦੇ ਨੇ ਜੀ ਸਟਾਰ ਟਾਈਪ ਮਤਲਬ ਗੱਤੇ ਵਾਲਾ, ਤੇ ਇੱਕ ਜਰਾਬ ਵਾਲਾ। ਠੀਕ ਹੈ ਜੀ, ਤੇ ਇੱਕ ਆਉਂਦਾ ਕੋਇਲ ਟਾਈਪ। ਠੀਕ ਹੈ ਜੀ। ਹਮੇਸ਼ਾ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਇੱਕ ਹੱਥ ਜੋੜ ਬੇਨਤੀ ਹੈ ਵੀ ਜਦ ਵੀ ਤੁਸੀਂ ਸਰਵਿਸ ਕਰਵਾਓ, ਮੇਕ ਸ਼ੋਰ ਜਦ ਵੀ ਤੁਸੀਂ ਉਹਦੇ ਵਿੱਚ ਫਿਲਟਰ ਇਨਸਰਟਸ ਪਾ ਰਹੇ ਹੋ, ਤਾਂ ਜਿਹੜੇ ਤੁਹਾਡੇ ਫਿਲਟਰਸ ਇੱਕ ਤਾਂ ਓਰੀਜਨਲ ਹੋਣੇ ਚਾਹੀਦੇ ਨੇ ਬੋਸ਼ ਦੇ। ਜਿਹੜਾ ਤੁਹਾਡਾ ਫਿਊਲ ਸਿਸਟਮ ਹੈਗਾ, ਠੀਕ ਹੈ, ਬੋਸ਼ ਦਾ ਫਿਲਟਰ ਹੁੰਦਾ। ਠੀਕ ਹੈ, ਜਿਹੜੀ ਵੀ ਆਪਣੀਆਂ ਕੋਈ ਕੰਪਨੀਆਂ ਹੁੰਦੀਆਂ ਨੇ ਉਹ ਵੀ ਮਤਲਬ ਬੋਸ਼ ਤੋਂ ਹੀ ਪਰਚੇਸ ਕਰਕੇ ਆਪਣੇ ਪੈਕਿੰਗ ਕਰਕੇ, ਮਤਲਬ ਜਦ ਵੀ ਤੁਸੀਂ ਏਜੰਸੀ ਦੇ ਵਿੱਚ ਸਰਵਿਸ ਕਰਾਉਂਦੇ ਹੋ, ਫੋਰ ਐਗਜ਼ਾਮਪਲ ਜੌਨ ਡੀਅਰ ਹੋ ਗਿਆ, ਸਵਰਾਜ ਹੋ ਗਿਆ, ਮਹਿੰਦਰਾ ਹੋ ਗਿਆ, ਉਹ ਜੋ ਬੋਸ਼ ਤੋਂ ਹੀ ਬਾਏ ਕਰਕੇ ਆਪਣੀ ਪੈਕਿੰਗ ਦੇ ਵਿੱਚ ਉੱਪਰ ਤੋਂ 1-2 ਰੁਪਈਆ ਜਿਹੜਾ ਖਰਚਾ ਲਾ ਕੇ ਉਹ ਫਿਲਟਰ ਰੀਜਨਲੀ ਹੀ ਦਿੰਦੇ ਨੇ। ਠੀਕ ਹੈ, ਤੇ ਮੇਰੀ ਇੱਕ ਹੋਰ ਵੀ ਬੇਨਤੀ ਹੈ ਡੀਜ਼ਲ ਫਿਲਟਰ ਨੂੰ ਲੈ ਕੇ, ਜਦ ਵੀ ਆਪਾਂ ਮਤਲਬ ਫਿਲਟਰ ਚੇਂਜ ਕਰਦੇ ਹਾਂ, ਕੰਪਨੀ ਦੇ ਨਾਲ ਇੱਕ ਓਰਿੰਗ ਦਿੰਦੀ ਆ। ਠੀਕ ਹੈ ਜੀ, ਤੁਸੀਂ ਆ ਤੁਹਾਨੂੰ ਮੈਂ ਦਿਖਾਣਾ, ਆ ਦੇਖੋ, ਇਹ ਹੋ ਗਿਆ ਜੀ ਕੋਇਲ ਟਾਈਪ ਫਿਲਟਰ। ਠੀਕ ਹੈ ਜੀ, ਇਸ ਫਿਲਟਰ ਦੀ ਖਾਸੀਅਤ ਇੰਨੀ ਕਿ ਜ਼ਿਆਦਾ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹਦੀ ਮਤਲਬ ਤੁਸੀਂ ਲਗਾ ਲਓ ਵੀ ਇਹਦੀ ਜਿਹੜੀ ਕਲੀਨਿੰਗ ਹੈ ਨਾ,
ਮਤਲਬ ਤੁਸੀਂ ਮੈਂ ਦੱਸ ਨਹੀਂ ਸਕਦਾ। ਇੱਕ ਤਾਂ ਜਲਦੀ ਚੋਕ ਨਹੀਂ ਹੁੰਦਾ, ਠੀਕ ਹੈ, ਤੇ ਸਪੈਨ ਬਹੁਤ ਵਧੀਆ ਇਹਦਾ, ਠੀਕ ਹੈ। ਤੇ ਇੱਕ ਇਹਦੀ ਜਿਹੜੀ ਰੇਟ ਹੈ ਕੰਪਨੀ ਨੇ ਬਹੁਤ ਜਾਇਜ਼ ਰੱਖਿਆ ਹੋਇਆ, ਤੇ ਬਸ ਇਹ ਮਿਲ ਓਰੀਜਨਲ ਜਾਵੇ, ਜਿੱਥੋਂ ਵੀ ਤੁਸੀਂ ਬਾਏ ਕਰ ਰਹੇ ਹੋ ਓਰੀਜਨਲ ਲਓ। ਮੈਂ ਤਾਂ ਇੱਕ ਮੇਕ ਸ਼ੋਰ ਇਹ ਕਹਿੰਦਾ ਤੁਸੀਂ ਏਜੰਸੀ ਤੋਂ ਲਓ ਜਾਂ ਕਿਤੇ ਆਥੋਰਾਈਜ਼ ਬੌਸ਼ ਡੀਲਰ ਤੋਂ ਲਓ, ਠੀਕ ਹੈ। ਜੇ ਕਈਆਂ ਨੂੰ ਨਹੀਂ ਮਿਲਦਾ ਤਾਂ ਤੁਸੀਂ ਮੇਰੇ ਨਾਲ ਸਿੱਧਾ ਕੰਟੈਕਟ ਕਰ ਸਕਦੇ ਹਾਂ, ਅਸੀਂ ਪ੍ਰੋਵਾਈਡ ਕਰ ਦਾਂਗੇ, ਠੀਕ ਹੈ ਜੀ। ਇੱਕ ਹੁੰਦਾ ਜੀ ਜਰਾਬ ਵਾਲਾ, ਠੀਕ ਹੈ ਜੀ, ਸੌਰੀ ਆ ਵੀ ਕੋਇਲ ਟਾਈਪ ਹੀ ਆ। ਸਾਡੇ ਕੋਲ ਇਹ ਕਿੱਟਾਂ ਆਈਆਂ ਹੋਈਆਂ ਸੀਗੀਆਂ। ਅਸੀਂ ਜਿਹੜੇ ਵੀ ਦੋਨੋਂ ਫਿਲਟਰ ਪਾਉਂਦੇ ਹਾਂ ਅਸੀਂ ਪ੍ਰਾਇਮਰੀ ਪਾਉਂਦੇ ਹਾਂ, ਅਸੀਂ ਜਰਾਬ ਵਾਲਾ ਫਿਲਟਰ ਘੱਟ ਪਾਉਂਦੇ ਹਾਂ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਮੈਂ ਜਿਹੜੀ ਤੁਹਾਨੂੰ ਗੱਲ ਕਹਿਣ ਲੱਗਿਆ ਸੀ ਆ ਕਿ ਆਹ ਜਿਹੜਾ ਰਿੰਗ ਹੈ ਜਿਹੜਾ ਫਿਲਟਰ ਦੇ ਉੱਪਰ ਪਲੇਟ 'ਚ ਪੈਂਦਾ, ਇਹਨੂੰ ਜ਼ਰੂਰ ਬਦਲਿਆ ਕਰੋ, ਠੀਕ ਹੈ ਜੀ। ਜਿਹੜੇ ਆਪਣੇ ਅੱਜ ਕੱਲ੍ਹ ਫਿਲਟਰ ਆ ਰਹੇ ਨੇ, ਜਿਵੇਂ ਨਵੇਂ ਮਾਡਲ ਦੇ ਵਿੱਚ ਸੋਨਾਲੀਕਾ 'ਚ ਆ ਰਹੇ ਨੇ, ਫਾਰਮ ਟਰੈਕ ਸਿੰਗਲ ਫਿਲਟਰ ਆ ਰਿਹਾ, ਉਹਦੇ ਵਿੱਚ ਰਿੰਗ ਲਗਾਇਆ ਹੀ ਜਾਂਦਾ ਉਹਦੇ ਉੱਪਰ, ਠੀਕ ਹੈ ਜੀ। ਤਾਂ ਇੱਕ ਚੀਜ਼ ਹੋਰ ਵੀ ਹੈ ਜੀ, ਮੈਂ ਤੁਹਾਨੂੰ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਦੇ ਸਿੰਗਲ ਫਿਲਟਰ ਲੱਗਿਆ ਹੋਇਆ ਨਾ, ਉਹ ਮੇਕ ਸ਼ੋਰ ਇੱਕ ਐਕਸਟਰਾ ਡੀਜ਼ਲ ਦੀ ਜਿਹੜੀ ਆਪਣੀ ਫਿਲਟਰ ਬਾਡੀ ਹੈ ਉਹ ਜ਼ਰੂਰ ਲਗਵਾ ਲੈਣ, ਕਿਉਂਕਿ ਮੈਨੂੰ ਜਿੱਥੇ ਤੱਕ ਲੱਗਦਾ ਸਾਨੂੰ ਜਿਹੜੀਆਂ ਪ੍ਰੋਬਲਮਸ ਇਹ ਆ ਰਹੀਆਂ ਨੇ ਕਿ ਡੀਜ਼ਲ ਪੰਪ ਜਿਨ੍ਹਾਂ ਦੇ ਸਿੰਗਲ ਫਿਲਟਰ ਲੱਗਿਆ ਹੋਣਾ, ਉਹਨਾਂ ਦੇ ਡੀਜ਼ਲ ਪੰਪ ਬਹੁਤ ਜਲਦੀ ਡਾਊਨ ਹੋ ਰਹੇ ਨੇ। ਕਈ ਲੋਕ ਸਾਂਭ ਰੱਖਦੇ ਨੇ, ਮੇਬੀ ਥੋੜਾ ਟਾਈਮ ਨਿਕਲ ਜਾਂਦਾ, ਪਰ ਮੋਸਟ ਆਫ ਦਾ ਟਾਈਮ ਸਾਡੇ ਕੋਲ ਇਹ ਪ੍ਰੋਬਲਮਸ ਆ ਰਹੀਆਂ ਨੇ ਵੀ ਤੁਸੀਂ ਸਾਰਿਆਂ ਦੇ ਨਾ ਜਿਨ੍ਹਾਂ ਦੇ ਇੱਕ ਸਿੰਗਲ ਫਿਲਟਰ ਲੱਗਿਆ, ਉਹਨਾਂ ਦੇ ਜਿਹੜੇ ਓਲਡ ਮਾਡਲ ਦੇ ਵਿੱਚ ਜਿਹੜੀਆਂ ਫਿਲਟਰ ਬਾਡੀਜ਼ ਆਉਂਦੀਆਂ ਸੀ, ਇੱਕ ਤੁਸੀਂ ਆਪਣਾ ਲਵਾ ਕੇ ਫਿਟਮੈਂਟ ਕਰਵਾਓ, ਠੀਕ ਹੈ ਜੀ। ਮੇਰੀ ਇੱਕ ਰਿਕੁਐਸਟ ਆ। ਤੇ ਅੱਜ ਇੱਕ ਜਿਹੜਾ ਮੇਨ ਮੈਂ ਜਿਹੜਾ ਕੁਐਸਚਨ ਕਰਨਾ ਚਾਹ ਰਿਹਾ ਤੁਹਾਨੂੰ ਸਾਰਿਆਂ ਨੂੰ, ਮੈਨੂੰ ਤੁਸੀਂ ਸਾਰੇ ਇੱਕ ਸਵਾਲ ਦੱਸੋ। ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਸਵਾਲ ਪੁੱਛ ਰਿਹਾ, ਜਿਹੜੇ ਵੀਡੀਓ ਦੇਖ ਰਹੇ ਨੇ, ਲੌਂਗ ਵੀਡੀਓ ਪੂਰੀ ਦੇਖ ਲਈ, ਤਾਂ ਉਹਨਾਂ ਲਈ ਇੱਕ ਸਵਾਲ ਇਹ ਹੈ ਕਿ ਕੰਬਾਈਨਾਂ ਦੇ ਵਿੱਚ ਜਿਹੜੇ CRD ਇੰਜਨਸ ਆ ਰਹੇ ਨੇ, ਜਿਹੜੇ ਕੰਬਾਈਨਾਂ ਦੇ ਵਿੱਚ CRD ਇੰਜਨ ਆ ਰਹੇ ਨੇ, ਉਹਨਾਂ ਦੇ ਉੱਪਰ ਲੋਹੇ ਦੀ ਟੈਂਕੀ ਕਾਮਯਾਬ ਰਹੂਗੀ, ਪਲਾਸਟਿਕ ਦੀ ਟੈਂਕੀ ਕਾਮਯਾਬ ਰਹੂ? ਮੇਰੀ ਜਿਹੜੀ ਪਰਸੈਪਸ਼ਨ ਹੈ ਕਿ ਜਿਹੜੇ ਲੋਕ ਆਪਣੇ ਕਿਸਾਨ ਭਰਾ ਕੰਬਾਈਨ ਬਾਏ ਕਰ ਰਹੇ ਨੇ, CRD ਇੰਜਨ ਬਾਏ ਕਰ ਰਹੇ ਨੇ, ਤੁਸੀਂ ਕਦੀ ਨੋਟਿਸ ਕਰਿਓ ਟਰੱਕਾਂ ਦੇ ਵਿੱਚ ਪਲਾਸਟਿਕ ਦੇ ਟੈਂਕ ਆਉਂਦੇ ਨੇ, ਠੀਕ ਹੈ ਜੀ। ਟਰੱਕਸ ਦੇਖ ਲਓ, ਤੁਸੀਂ ਟਾਟਾ ਦੇਖ ਲਓ, ਭਾਰਤ ਬੈਂਜ ਦੇਖ ਲਓ, ਅਸ਼ੋਕ ਲੇਲੈਂਡ ਦੇਖ ਲਓ, ਉਹਨਾਂ ਦੇ ਪਲਾਸਟਿਕ ਦੇ ਟੈਂਕ ਨੇ, ਕਿਉਂਕਿ ਉਹਨਾਂ ਦੇ ਵਿੱਚ ਰਸਟ ਨਹੀਂ ਲੱਗਦਾ, ਠੀਕ ਹੈ ਜੀ। ਕਿਉਂਕਿ ਅੱਜ ਕੱਲ੍ਹ ਡੀਜ਼ਲ ਦੇ ਵਿੱਚ ਕੋਈ ਵੈਪੋਰੇਸ਼ਨ ਹੋ ਗਈ ਜਾਂ ਵੱਧ ਹੋ ਗਿਆ ਤਾਂ ਉਹਦੇ ਵਿੱਚ ਜੰਗ ਨਹੀਂ ਲੱਗਦਾ। ਲੋਹੇ ਦੀ ਟੈਂਕੀ ਦੇ ਵਿੱਚ ਜੰਗ ਲੱਗਣ ਦੇ ਬਹੁਤ ਜ਼ਿਆਦਾ ਡਰ ਹੈ, ਔਰ ਉਹ ਲੋਹੇ ਦਾ ਕਚਰਾ ਜਿਹੜੇ ਆਪਣੇ ਇੰਜੈਕਟਰਸ ਨੇ ਉਹਨਾਂ ਨੂੰ ਬਹੁਤ ਨੁਕਸਾਨ ਪਹੁੰਚਾਊਗਾ। ਔਰ ਇੰਜੈਕਟਰਸ CRD ਟਰੈਕਟਰਸ ਦੇ ਤੇ ਆਪਣੇ CRD ਟਰੈਕਟਰਸ ਤੇ ਕੰਬਾਈਨਸ ਦਾ ਬਹੁਤ ਮਹਿੰਗਾ ਸਿਸਟਮ ਆ, ਠੀਕ ਹੈ। ਤੁਸੀਂ ਕਾਈਂਡਲੀ ਮੇਕ ਸ਼ੋਰ ਆ ਕੁਐਸਚਨ ਵੀ ਹੈ, ਇੱਕ ਆਨਸਰ ਵੀ ਆ ਕਿ ਤੁਸੀਂ ਕਾਈਂਡਲੀ ਇੱਕ ਵਾਰੀ ਮੇਕ ਸ਼ੋਰ ਚੈੱਕ ਕਰੋ ਜਿਹੜੇ ਤੁਹਾਡੇ ਕੰਬਾਈਨ ਮੈਨੂਫੈਕਚਰਰਸ ਨੇ ਕਿ ਉਹਦੇ ਉੱਪਰ ਆਪਾਂ ਪਲਾਸਟਿਕ ਟੈਂਕ ਮੈਂ ਵਧੀਆ ਰਹੂਗਾ ਕਿ ਲੋਹੇ ਦਾ ਟੈਂਕ ਵਧੀਆ ਰਹੂ। ਮੇਰੀ ਜੋ ਸੋਚ ਹੈ ਕਿ ਉਹ ਪਲਾਸਟਿਕ ਟੈਂਕ ਜ਼ਿਆਦਾ ਬੈਟਰ ਰਹੂਗਾ, ਉਸ ਨਾਲ ਕਿਸਾਨ ਨੂੰ ਖੇਤ ਦੇ ਵਿੱਚ ਬ੍ਰੇਕਡਾਊਨ ਨਹੀਂ ਆਊਗਾ, ਠੀਕ ਹੈ ਜੀ। ਮੈਂ ਕਾਫੀ ਟਾਈਮ ਤੋਂ ਇਹ ਆਪਣੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹ ਰਿਹਾ ਸੀਗਾ ਵੀ ਕਾਈਂਡਲੀ ਤੁਸੀਂ ਇਹਦੇ ਉੱਪਰ ਵਰਕ ਕਰੋ, ਤਾਂ ਕਿ ਕਿਉਂਕਿ ਸਾਡੇ ਕੋਲ ਕਾਫੀ ਸੀਜ਼ਨ ਦੇ ਵਿੱਚ ਨਾ CRD ਦੇ ਕੰਬਾਈਨਸ ਨੂੰ ਬੜੀਆਂ ਪ੍ਰੋਬਲਮ ਆਈਆਂ, ਕਿਉਂਕਿ ਉਹ ਮਾੜਾ ਜਿਹਾ ਵੀ ਕਿਤੇ ਉਹਦੀ ਟੈਂਕੀ ਦੇ ਵਿੱਚ ਟੀ ਦੇ ਫਿਲਟਰ ਫਸ ਜੇ, ਉਹਨੇ ਉੱਥੇ ਸੈਂਸ ਨਹੀਂ ਕਰਦਾ ਤੇ ਉਹ ਕੰਬਾਈਨ ਰੇਸ ਲੈਣੋਂ ਹਟ ਜਾਂਦੀ ਆ, ਠੀਕ ਹੈ ਜੀ। ਸੋ ਉਮੀਦ ਕਰਦਾ ਅੱਜ ਦੀ ਤੁਹਾਨੂੰ ਵੀਡੀਓ ਤੋਂ ਕਾਫੀ ਜ਼ਿਆਦਾ ਇਨਫੋਰਮੇਸ਼ਨ ਮੇਰੇ ਸਾਰੇ ਭਰਾਵਾਂ ਨੂੰ ਮਿਲੀ ਹੋਊਗੀ। ਸੋ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸੋ ਟਿਲ ਦੈਨ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਵੀ ਹੈ, ਜਿਹੜੇ ਡੀਜ਼ਲ ਪੰਪਾਂ ਦੇ ਵਿੱਚ ਮੋਬਿਲਾਇਲ ਕੰਪਨੀ ਵੱਲੋਂ ਡਾਇਰੈਕਟ ਨਹੀਂ ਆਉਂਦਾ, ਉਹਦੇ ਵਿੱਚ ਮੋਬਿਲਾਇਲ ਜ਼ਰੂਰ ਪਾਇਆ ਕਰੇ ਜੀ, ਠੀਕ ਹੈ ਜੀ। ਜਦੋਂ ਰੈਗੂਲਰ ਚੱਲ ਰਿਹਾ ਹਫਤੇ ਬਾਅਦ ਜ਼ਰੂਰ ਪਾਇਆ ਕਰੋ, ਇਹਦੀ ਮੋਬਿਲਿਟੀ ਰਹਿੰਦੀ ਹੈ, ਪੰਪ ਦੀ ਲਾਈਫ ਬਹੁਤ ਸਪੈਨ ਰਹਿੰਦੀ ਹੈ ਜੀ, ਠੀਕ ਹੈ, ਜੰਗ ਨਹੀਂ ਲੱਗਦੀ। ਆ ਮੋਬਿਲਾਇਲ ਦੇ ਉੱਪਰ ਵੀਡੀਓ ਸੀਗੀ, ਮੇਬੀ ਤੁਹਾਨੂੰ ਬਹੁਤ ਚੰਗੀ ਲੱਗੀ ਹੋਊਗੀ ਤੇ ਆਪਣੇ ਸਾਰੇ ਕਿਸਾਨ ਭਰਾਵਾਂ ਨਾਲ ਸ਼ੇਅਰ ਵੀ ਕਰ ਲਿਓ ਜੀ। ਓਕੇ ਜੀ। ਉਸ ਕਲਿੱਪ ਇਹਦੇ ਵਿੱਚ ਆਪਾਂ ਨੇ ਐਡ ਆਨ ਪਾਇਆ ਸੀਗਾ, ਠੀਕ ਹੈ ਜੀ, ਤੇ ਇਹਦੇ ਵਿੱਚ ਆਪਾਂ ਮੋਬਿਲਾਇਲ ਪਾਇਆ ਸੀ। ਮੋਬਿਲਾਇਲ ਸਾਰਾ ਨੀਚੇ ਬੈਠ ਗਿਆ, ਇਹਨੂੰ ਜਿੰਨਾ ਮਰਜ਼ੀ ਹਿਲਾਈ ਜਾਓ ਇਹਦੇ ਨੀਚੇ ਹੀ ਬੈਠੇ ਰਹਿਣਾ, ਇਹਦੇ ਵਿੱਚ ਮਿਕਸ ਹੋ ਗਿਆ। ਇਹ ਜੋ ਕੰਪਨੀ ਕੋਈ ਚੀਜ਼ ਬਣਾਉਂਦੀ ਹੈ ਨਾ ਤਾਂ ਉਹਦੇ ਵਾਸਤੇ ਬੈਸਟ ਬਣਾਉਂਦੀ ਆ। ਦੇਖੋ ਦਿਖ ਰਿਹਾ ਨਾ, ਇਹ ਮੋਬਿਲਾਇਲ ਦੀ ਲਾਲੀ, ਇਹ ਬਿਲਕੁਲ ਥੋੜਾ ਜਿਹਾ ਮੋਬਿਲਾਇਲ ਪਾਇਆ ਸੀਗਾ ਆਪਾਂ ਨੇ, ਠੀਕ ਹੈ ਨਾ ਜੀ। ਇਹ ਬਿਲਕੁਲ ਮਿਕਸ ਹੈ, ਠੀਕ ਹੈ ਜੀ। ਓਕੇ ਜੀ, ਉਮੀਦ ਕਰਦਾ ਸਾਰਿਆਂ ਨੂੰ ਜਾਣਕਾਰੀ ਵਧੀਆ ਲੱਗੂਗੀ। ਆ ਡੀਜ਼ਲ ਦੀ ਕੁਆਲਿਟੀ ਦੇਖ ਲਓ ਸਾਡੀ ਕਿਹੜਾ, ਇਹ ਵੀ ਕਮੈਂਟ ਕਰਕੇ ਦੱਸਿਓ। ਇੱਕ ਆਪਣੇ ਕੋਲ ਅੱਜ 6055 ਵੀ ਆਇਆ ਹੋਇਆ, ਜਿਹਦੇ ਵਿੱਚੋਂ ਆਪਾਂ ਅੱਜ ਸਪਰਿੰਗ ਕੱਢਿਆ ਭਾਜੀ ਦੇ। ਭਾਜੀ ਆਪਣੇ ਅੱਜ ਪਟਿਆਲੇ
ਕੋਲੀ ਆਪਣਾ ਪਿੰਡ ਆ ਜਖਵਾਲੀ। ਕੀ ਨਾਮ ਹੈ ਭਾਈ ਤੁਹਾਡਾ? ਜਸਪਿੰਦਰ ਸਿੰਘ। ਇਹ ਭਾਜੀ ਆਪਣੇ ਕਿਹੜਾ ਪਿੰਡ ਆ ਤੁਹਾਡਾ? ਨਾਰਾਇਣਗੜ੍ਹ ਜੰਨਾ ਭਾਜੀ। ਇਹ ਜਖਵਾਲੀ ਤੋਂ ਸਰਹੰਦ ਰੋਡ ਤੇ ਆਪਣੇ ਪਟਿਆਲੇ ਕੋਲੋਂ ਹੀ ਆਇਆ ਹੋਇਆ ਟਰੈਕਟਰ ਇਹ। ਜਿਹੜੇ ਆਪਣੇ ਨੇੜੇ ਦੇ ਜਿਹੜੇ ਫਾਰਮਰਸ ਹੁੰਦੇ ਨੇ ਨਾ ਮੋਸਟਲੀ ਇਹਦੇ ਵਿੱਚ ਆਪਣੇ ਪਟਿਆਲੇ ਆਪਣੇ ਕੋਲ ਟਰੈਕਟਰ ਹੀ ਨਾਲ ਲਿਆਉਂਦੇ ਨੇ ਤੇ ਚਲੋ ਇਹਨਾਂ ਦੀ ਤਸੱਲੀ ਵਧੀਆ ਹੋ ਜਾਂਦੀ ਆ। ਤੇ ਸੋਨੀ ਬਾਈ ਲੱਗਿਆ ਹੋਇਆ ਕਰਨ। ਅੱਜ ਪਿੰਦਾ ਸਾਡਾ ਥੋੜਾ ਜਿਹਾ ਬਿਜ਼ੀ ਆ ਤੇ ਆ ਫਿਲਟਰ ਤੁਸੀਂ ਦੇਖ ਰਹੇ ਹੋ ਆ ਨਾਲ ਹੀ ਪੈ ਜਾਣਗੇ ਇਹਦੇ ਦੋਨੋਂ ਪ੍ਰਾਇਮਰੀ ਫਿਲਟਰ ਪਾਵਾਂਗੇ ਜੀ ਅਸੀਂ। ਸੋ ਭਾਈ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ। ਅੱਜ ਅਸੀਂ ਘੈਂਟ ਜੀ ਵੀਡੀਓ ਬਣਾਈਏ ਬਹੁਤ ਤੇ ਠੀਕ ਹੈ ਜੀ। ਓਕੇ ਜੀ, ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਨੂੰ ਜਿਹੜਾ ਮੈਂ ਕੁਐਸਚਨ ਪੁੱਛਿਆ ਉਹਦਾ ਜਵਾਬ ਜ਼ਰੂਰ ਦਿਓ। ਮੈਨੂੰ ਤੁਹਾਡੇ ਸਾਰਿਆਂ ਦੇ ਜਵਾਬਾਂ ਦਾ ਇੰਤਜ਼ਾਰ ਰਹੇਗਾ। ਤੇ ਆਪਾਂ ਨੈਕਸਟ ਵੀਡੀਓ ਕਿਸ ਟੌਪਿਕ ਤੇ ਬਣਾਈਏ ਮੈਨੂੰ ਉਹਦੇ ਵਾਸਤੇ DM ਜ਼ਰੂਰ ਕਰਦੇ ਰਿਹਾ ਕਰੋ। ਜਿਵੇਂ ਸਾਨੂੰ ਜਿਸ ਤਰ੍ਹਾਂ ਜਿਹੜੇ ਟੌਪਿਕ ਦੇ ਵੱਧ ਕਮੈਂਟਸ ਜਾਂ ਮੈਸੇजेस ਆਉਂਦੇ ਨੇ ਮੈਂ ਉਸ ਦੇ ਉੱਪਰ ਵੀਡੀਓ ਜ਼ਰੂਰ ਬਣਾਉਣਾ। ਨੈਕਸਟ ਵੀਡੀਓ ਆਪਣੀ ਹੋਏਗੀ ਸਵਰਾਜ 855 963 969 ਇਹਨਾਂ ਦੇ ਉੱਪਰ। ਠੀਕ ਹੈ ਜੀ। ਜਦੋਂ ਆਪਾਂ ਨੇ ਮਤਲਬ ਟਰੈਕਟਰ ਨੂੰ ਇੰਜਨ ਓਵਰਹਾਲ ਕਰਾਉਣਾ ਇਹਦੇ ਉੱਪਰ ਆਪਾਂ ਨੈਕਸਟ ਵੀਡੀਓ ਬਣਾਵਾਂਗੇ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰਿਆਂ ਨੂੰ ਤੰਦਰੁਸਤ ਰੱਖੇ ਜੀ। ਓਕੇ ਜੀ।